ਅਸਲਾਮ ਅਲੈਕੁਮ, ਕੀ ਹਾਲ ਚਾਲ ਨੇ ਵੀਰੇ? ਠੀਕ ਠਾਕ ਹੋ? ਅੱਜ ਮੈਂ ਆਇਆ ਉਸ ਭੱਠੇ 'ਤੇ ਜਿੱਥੇ ਮੈਂ ਮਿੱਟੀ ਸੁੱਟਦਾ ਹਾਂ। ਆਹ ਸਾਹਮਣੇ ਪੱਕੀਆਂ ਇੱਟਾਂ ਦਾ ਗੇਟ ਹੈ, ਲੱਦੇ ਪਏ ਨੇ। ਉਹ ਸਾਹਮਣੇ ਇੱਟਾਂ ਪੈਂਦੀਆਂ ਪਈਆਂ ਨੇ, ਆਹ ਇੱਟਾਂ ਲੱਦੇ ਪਏ ਨੇ। ਇਸ ਤਰਫ 'ਤੇ ਜੀ ਸਾਹਮਣੇ ਜਿਹੜਾ ਥੱਲੇ ਇੱਟਾਂ ਨੂੰ ਉੱਤੇ ਨੱਪਿਆ ਗਿਆ ਹੈ, ਕੋਲਾ ਸ਼ੋਲਾ ਪਾ ਰਹੇ ਆ, ਖਾ ਰਹੇ ਨੇ ਇੱਟਾਂ। ਸਾਰਾ ਤੁਹਾਨੂੰ ਭੱਠੇ ਦਾ ਜੀ ਵੀਡੀਓ ਦਿਖਾਵਾਂਗੇ। ਆਹ ਕੋਲਾ ਪਾ ਰਹੇ ਨੇ, ਆਹ ਚਿਮਨੀ ਜਿਹਦੇ ਵਿੱਚ ਇੱਟਾਂ ਦਾ ਧੂੰਆਂ ਛੂਆਂ ਜਿਹੜਾ ਬਾਹਰ ਹੁੰਦਾ। ਇਸ ਤੋਂ ਅੱਗੇ ਆ ਜਾਓ, ਤੁਹਾਨੂੰ ਦਿਖਾਉਂਦੇ ਹਾਂ ਜਿੱਧਰ ਕੱਚੀਆਂ ਇੱਟਾਂ ਲੱਗਦੀਆਂ ਪਈਆਂ ਜਿਹੜੀਆਂ ਤਿਆਰ ਹੋਣ ਵਾਸਤੇ। ਆਹ ਸਾਹਮਣੇ ਸਾਰੀਆਂ ਕੱਚੀਆਂ ਇੱਟਾਂ ਲੱਗਦੀਆਂ ਪਈਆਂ ਨੇ, ਲਿਆ ਲਿਆ ਕੇ ਪਥੇਰ ਜਿਹੜੀ ਲਾਈ ਜਾ ਰਹੀ ਹੈ, ਉੱਤੇ ਇਹਨਾਂ ਨੂੰ ਨੱਪ ਕੇ ਅਤੇ ਕੋਲਾ ਛੋਲਾ ਪਾ ਕੇ ਵੀ ਤਿਆਰ ਹੋਣਗੇ। ਦੂਸਰੀ ਸਾਈਡ 'ਤੇ ਆ ਜਾਓ, ਦੁਕਾਨਾਂ ਤੁਹਾਨੂੰ ਜਿੱਥੇ ਹੁਣ ਸਾਰੇ ਕੱਢਦੇ ਪਏ ਨੇ, ਇੱਥੋਂ ਤੱਕ ਮੁੱਕ ਗਈਆਂ ਨੇ ਇੱਟਾਂ। ਆਹ ਸਾਹਮਣੇ ਮੇਰਾ ਟਰੈਕਟਰ ਖੋਤਾ ਹੈ। ਅਗਰ ਵੀਡੀਓ ਅੱਛੀ ਲੱਗੇ ਤਾਂ ਲਾਈਕ ਸਬਸਕ੍ਰਾਈਬ ਲਾਜ਼ਮੀ ਕਰਨਾ।